ਇਹਦੀ ਛਾਤੀ ਤੇ ਨਾ ਰੇਸ਼ਾ ਵਗੈਰਾ ਜੰਮ ਗਿਆ ਸੀਗਾ ਤੇ ਇਹਨੂੰ ਕਾਲੀ ਖਾਂਸੀ ਹੋ ਗਈ ਸੀਗੀ। ਉਹਦੇ ਤੇ ਕੀ ਕਹਿੰਦੇ ਸੀ ਡਾਕਟਰ? ਡਾਕਟਰ ਕਹਿੰਦਾ ਸੀਗਾ ਵੀ ਐਡਮਿਟ ਕਰਾਉਣਾ ਪਊਗਾ। ਬੱਚੇ ਦੀ ਕੀ ਉਮਰ ਹੈਗੀ ਹੈ ਜੀ? ਇਹਦੀ 2 ਮੰਥ। ਅੱਛਾ, ਪਹਿਲੇ ਕਿੱਥੇ ਇਲਾਜ ਕਰਵਾਇਆ ਸੀਗਾ? ਅਸੀਂ ਫਰੀਦਕੋਟ ਫਰੀਦਕੋਟ ਮਤਲਬ ਮੈਡੀਕਲ ਵਗੈਰਾ ਦੇ ਵਿੱਚ ਜਾਂ ਫਿਰ ਹੋਮ ਸਿਵਲ ਹਸਪੀਟਲ ਦਾ ਡਾਕਟਰ ਸੀਗਾ ਉਹ। ਅੱਛਾ ਅੱਛਾ ਅੱਛਾ, ਉਹਨਾਂ ਨੇ ਜਵਾਬ ਦਿੱਤਾ ਸੀਗਾ। ਹਾਂਜੀ ਹਾਂਜੀ। ਠੀਕ ਹੈ, ਹੁਣ ਹੋਮੋਪੈਥੀ ਦਵਾਈ ਨਾਲ ਇਹ ਬਿਲਕੁਲ ਠੀਕ ਹੈਗਾ? ਹਾਂਜੀ ਬਿਲਕੁਲ ਸਹੀ ਹੈ। ਅੱਛਾ ਕੀ ਕਹਿੰਦਾ ਕਿੰਨਾ ਖਰਚਾ ਆਊਗਾ ਡਾਕਟਰ ਅੰਗਰੇਜ਼ੀ? 30,000। 30,000 ਦਾ ਖਰਚਾ? ਕਿਵੇਂ ਫਰਕ ਪੈ ਗਿਆ ਕਿੰਨੇ ਦਿਨਾਂ ਚ? ਇਹ ਮੈਨੂੰ ਲੱਗਦਾ 4-5 ਦਿਨ ਚ ਫਰਕ ਪੈ ਗਿਆ ਸੀ। 4-5 ਦਿਨ ਦੇ ਵਿੱਚ ਹੀ? ਅੱਛਾ, ਮਤਲਬ ਨੋਰਮਲ ਦਵਾਈ ਨਾਲ ਹੋਮੋਪੈਥਿਕ ਨਾਲ 4-5 ਦਿਨ ਦੇ ਵਿੱਚ, ਜਿਹਦਾ ਖਰਚਾ ਐਲੋਪੈਥੀ ਵਾਲੇ 30,000 ਦੱਸ ਰਹੇ ਸੀਗੇ। ਦਾਖਲ ਕਰਨ ਵਾਸਤੇ ਦਾਖਲ ਕਰਨ ਵਾਸਤੇ ਕਹਿੰਦੇ ਸੀਗੇ ਵੀ 30,000 ਦਾ ਖਰਚਾ ਹੋਊਗਾ ਤੇ 4-5 ਦਿਨ ਲੱਗਣਗੇ। ਅੱਛਾ ਅੱਛਾ ਅੱਛਾ, ਹੁਣ ਬੱਚਾ ਬਿਲਕੁਲ ਠੀਕ ਹੈ? ਹਾਂ।